ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨਜੀਤ ਕੌਰ ਸਵਾਗਤ ਕਰਦੀ ਆ ਤੁਹਾਡਾ ਸਾਰਿਆਂ ਦਾ ਪੰਜਾਬੀ ਕੁਕਿੰਗ ਚੈਨਲ ਦੇ ਵਿੱਚ। ਅੱਜ ਆਪਾਂ ਪਨੀਰ ਦੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਪਨੀਰ ਦੇ ਪਰੌਂਠੇ ਬਣਾਉਣ ਦੇ ਲਈ ਆਪਾਂ 250 ਗ੍ਰਾਮ ਜਿਹੜਾ ਪਨੀਰ ਲਿਆ ਆ। ਜਦੋਂ ਵੀ ਪਨੀਰ ਦੀ ਕੋਈ ਵੀ ਸਬਜ਼ੀ ਬਣਾਉਣੀ ਜਾਂ ਪਰੌਂਠਾ ਬਣਾਉਣਾ, ਕੋਈ ਵੀ ਚੀਜ਼ ਤੁਸੀਂ ਬਣਾਉਂਦੇ ਹੋ ਤਾਂ ਪਨੀਰ ਜਿਹੜਾ ਆ ਰੂਮ ਟੈਂਪਰੇਚਰ ਤੇ ਹੋਣਾ ਚਾਹੀਦਾ ਆ। ਮਤਲਬ ਇਹਨੂੰ ਫਰਿੱਜ ਦੇ ਵਿੱਚੋਂ ਤੁਸੀਂ 1-1.5 ਘੰਟਾ ਪਹਿਲਾਂ ਬਾਹਰ ਕੱਢ ਕੇ ਰੱਖ ਲੈਣਾ ਆ। ਤੇ 2 ਪਿਆਜ਼ ਲਏ ਆ ਆਪਾਂ। ਪਿਆਜ਼ ਜਿਹੜੇ ਆਪਾਂ ਇਹਦੇ ਵਿੱਚ ਕੱਦੂਕਸ ਕਰਕੇ ਪਾਵਾਂਗੇ। ਆਟਾ ਜਿਹੜਾ ਗੁੰਨ ਕੇ ਤਿਆਰ ਕਰਾਂਗੇ। ਤੇ ਪਨੀਰ ਦੇ ਪਰੌਂਠਿਆਂ ਦੇ ਵਿੱਚ ਧਨੀਆ ਜਿਹੜਾ ਆ ਜ਼ਿਆਦਾ ਪਾਇਆ ਜਾਂਦਾ। ਇਹਦੇ ਜ਼ਿਆਦਾ ਪਾਉਣ ਨਾਲ ਜਿਹੜਾ ਇਹਦਾ ਸਵਾਦ ਆ ਬਹੁਤ ਵਧੀਆ ਆਉਂਦਾ ਆ। ਲੂਣ ਲਵਾਂਗੇ ਸਵਾਦ ਦੇ ਹਿਸਾਬ ਨਾਲ, 1/2 ਛੋਟਾ ਚਮਚਾ ਲਾਲ ਮਿਰਚ, 1/2 ਛੋਟਾ ਚਮਚਾ ਗਰਮ ਮਸਾਲਾ, 1/2 ਛੋਟਾ ਚਮਚਾ ਅਜਵਾਇਣ ਤੇ 2 ਹਰੀਆਂ ਮਿਰਚਾਂ ਜਿਹੜੀਆਂ ਆ ਕੱਟੀਆਂ ਹੋਈਆਂ। ਸੋ ਹੁਣ ਆਪਾਂ ਜਿਹੜਾ ਸਾਡਾ ਪਿਆਜ਼ ਹੈ ਇਹਨੂੰ ਅਸੀਂ ਕੱਦੂਕਸ ਕਰ ਲੈਣਾ ਹੈ। ਪਿਆਜ਼ ਨੂੰ ਆਪਾਂ ਮੋਟੇ ਸਾਈਡ ਤੋਂ ਜਿਹੜਾ ਇਹ ਕੱਦੂਕਸ ਕਰਨਾ ਹੈ। ਪਿਆਜ਼ ਜਿਹੜਾ ਸਾਡਾ ਕੱਦੂਕਸ ਹੋ ਗਿਆ। ਪਿਆਜ਼ ਨੂੰ ਹੁਣ ਆਪਾਂ ਨਿਚੋੜ ਲੈਣਾ ਆ। ਇਹਦਾ ਜਿਹੜਾ ਪਾਣੀ ਆ ਉਹ ਆਪਾਂ ਨਿਚੋੜ ਕੇ ਕੱਢ ਦੇਣਾ। ਪਿਆਜ਼ ਜਿਹੜਾ ਆ ਆਪਾਂ ਸਾਈਡ ਤੇ ਰੱਖ ਦੇਣਾ ਆ। ਹੁਣ ਆਪਾਂ ਆਟਾ ਗੁੰਨ ਕੇ ਤਿਆਰ ਕਰਾਂਗੇ। ਪਹਿਲਾਂ ਆਟਾ ਆਪਾਂ ਥੋੜਾ ਜਿਹਾ ਕੱਢ ਲਾਂਗੇ ਜਿੰਨਾ ਕੁ ਸਾਨੂੰ ਚਾਹੀਦਾ ਆ। ਤੇ ਇਹ ਜਿਹੜਾ ਪਾਣੀ ਆਪਾਂ ਪਿਆਜ਼ ਦਾ ਨਿਚੋੜਿਆ ਆ ਇਹ ਪਾਣੀ ਆਪਾਂ ਆਟੇ ਚ ਪਾ ਲੈਣਾ। ਤੇ ਥੋੜਾ ਥੋੜਾ ਪਾਣੀ ਪਾ ਕੇ ਆਟਾ ਜਿਹੜਾ ਆਪਾਂ ਗੁੰਨ ਕੇ ਤਿਆਰ ਕਰਨਾ। ਪਾਣੀ ਆਪਾਂ ਜਿਹੜਾ ਕੱਦੂਕਸ ਕਰਕੇ ਤਾਂ ਨਿਚੋੜਿਆ ਆ ਕਿਉਂਕਿ ਕਈ ਵਾਰੀ ਕੀ ਹੁੰਦਾ ਆ ਕਈਆਂ ਤੋਂ ਜਦੋਂ ਸਟਫਿੰਗ ਭਰਮਾ ਪਰੌਂਠਾ ਬਣਾਉਂਦੇ ਆ ਤੇ ਫਿਰ ਉਹ ਜਿਹੜਾ ਸਹੀ ਨਹੀਂ ਬਣਦਾ। ਜੇ ਤੁਸੀਂ ਇਸ ਤਰੀਕੇ ਦੇ ਨਾਲ ਕੱਦੂਕਸ ਕਰਕੇ ਪਾਣੀ ਨਿਚੋੜ ਕੇ ਪਰੌਂਠਾ ਬਣਾਓਗੇ ਫਿਰ ਜਿਹੜਾ ਤੁਹਾਡਾ ਪਰੌਂਠਾ ਸਹੀ ਬਣੂਗਾ। ਆਟਾ ਜਿਹੜਾ ਸਾਡਾ ਗੁੰਨ ਕੇ ਤਿਆਰ ਆ। ਆਟੇ ਨੂੰ ਚੰਗੇ ਤਰੀਕੇ ਦੇ ਨਾਲ ਗੁੰਨਣਾ ਆ। ਘੱਟੋ ਘੱਟ 5-7 ਮਿੰਟ ਤੁਸੀਂ ਆਟੇ ਦੇ ਲਾਉਣੇ ਆ ਫਿਰ ਜਿਹੜੇ ਤੁਹਾਡੀ ਰੋਟੀ ਆ ਜਾਂ ਪਰੌਂਠਾ ਆ ਕੋਈ ਵੀ ਆ ਬਣਾਉਂਦੇ ਤੁਸੀਂ ਬਹੁਤ ਵਧੀਆ ਬਣਦੇ ਆ। ਤੇ ਹੁਣ ਇਹਨੂੰ ਆਪਾਂ 15-20 ਮਿੰਟ ਵਾਸਤੇ ਢੱਕ ਕੇ ਰੱਖ ਦੇਣਾ ਆ। ਤੇ ਪਰੌਂਠੇ ਨੂੰ ਭਰਨ ਲਈ ਜਿਹੜਾ ਆਪਾਂ ਸਮਾਨ ਤਿਆਰ ਕਰਨਾ ਉਹ ਤਿਆਰ ਕਰ ਲੈਣਾ। ਪਿਆਜ਼ ਦੇ ਵਿੱਚ ਹੀ ਆਪਾਂ ਜਿਹੜਾ ਸਾਡਾ ਪਨੀਰ ਆ ਉਹਨੂੰ ਆਪਾਂ ਕੱਦੂਕਸ ਕਰ ਲੈਣਾ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ, ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾਉਣਾ ਹੈ, ਲਾਲ ਮਿਰਚ, ਹਰੀ ਮਿਰਚ, ਗਰਮ ਮਸਾਲਾ ਤੇ ਅਜਵਾਇਣ। ਜੇ ਅਦਰਕ ਵੀ ਤੁਸੀਂ ਇਹਦੇ ਵਿੱਚ ਕੱਦੂਕਸ ਕਰਕੇ ਪਾਉਣਾ ਚਾਹੋ ਤਾਂ ਉਹ ਵੀ ਪਾ ਸਕਦੇ ਹੋ ਤੇ ਧਨੀਆ ਵੀ ਪਾ ਦਾਂਗੇ। ਮਿਲਾ ਲੈਣਾ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ। ਸਟਫਿੰਗ ਜਿਹੜੀ ਸਾਡੀ ਤਿਆਰ ਆ ਤੇ ਹੁਣ ਆਪਾਂ ਜਿਹੜੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਆਟੇ ਨੂੰ ਵੀ 15-20 ਮਿੰਟ ਹੋ ਗਏ ਆ ਤੇ ਆਟਾ ਵੀ ਜਿਹੜਾ ਸਾਡਾ ਚੰਗੇ ਤਰੀਕੇ ਦੇ ਨਾਲ ਸੈੱਟ ਹੋ ਗਿਆ। ਪਰੌਂਠਾ ਬਣਾਉਣ ਦੇ ਲਈ ਆਟਾ ਆਪਾਂ ਉਨਾ ਕੁ ਤੋੜਨਾ ਆ ਜਿੰਨਾ ਕੁ ਆਪਾਂ ਮੋਟਾ ਪਰੌਂਠਾ ਬਣਾਉਣਾ ਚਾਹੁੰਦੇ ਹਾਂ। ਇਹਨੂੰ ਇਸ ਤਰੀਕੇ ਦੇ ਨਾਲ ਘੁਮਾਉਂਦੇ ਹੋਏ ਤੁਸੀਂ ਇਹਨੂੰ ਬੰਦ ਕਰਨਾ ਹੈ। ਉੱਪਰੋਂ ਦੀ ਇੱਦਾਂ ਦੱਬ ਦੇਣਾ।
थोड़ा जा सुखा आटा लावांगे फिर दोबारे। देखो दोनों पासे वधिया तरीके दे नाल मिल के तैयार होया ते जेड़ा आपा इहदे विच पनीर भरिया आ ओह वी बिल्कुल बाहर नहीं होया। गैस जेड़ा तवा रखता आपां तवा गरम आ ते इहनूं आपां सेक के तैयार कर लैणा। दूजे पासे भी आपां इहदे घिओ ला देना है। परौंठा साडा दोनों पासे सेक के तैयार आ इहनूं आपां प्लेट च कर लैणा। ਹੁਣ ਆਪਾਂ ਜਿਹੜਾ ਦੂਸਰਾ ਇੱਕ ਪਰੌਂਠਾ ਬਣਾਵਾਂਗੇ ਉਹ ਡਬਲ ਪਰੌਂਠਾ ਬਣਾਵਾਂਗੇ। ਉਹਦੇ ਲਈ ਆਪਾਂ ਛੋਟੇ ਛੋਟੇ ਜਿਹੜੇ ਦੋ ਪੇੜੇ ਕਰਨੇ ਆ ਜ਼ਿਆਦਾ ਵੱਡੇ ਨਹੀਂ ਕਰਨੇ। ਇਹਨਾਂ ਨੂੰ ਆਪਾਂ ਹੁਣ ਵੇਲ ਲੈਣਾ ਆ ਦੋਨਾਂ ਨੂੰ। ਦੋਨੇ ਜਿਹੜੀਆਂ ਰੋਟੀਆਂ ਆਪਾਂ ਵੇਲ ਕੇ ਤਿਆਰ ਕਰ ਲਈਆਂ। ਪਨੀਰ ਜਿਹੜਾ ਆ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਖਿਲਾਰਨਾ ਆ ਸਾਰੇ ਪਾਸੇ। ਦੂਸਰੀ ਰੋਟੀ ਜਿਹੜੀ ਆ ਆਪਾਂ ਇਹਦੇ ਉੱਪਰ ਰੱਖ ਕੇ ਇਸ ਤਰੀਕੇ ਦੇ ਨਾਲ ਇਹਦੇ ਕਿਨਾਰੇ ਜਿਹੜੇ ਆ ਚੰਗੀ ਤਰ੍ਹਾਂ ਦੱਬਣੇ ਆ। ਉਲਟਾ ਕੇ ਫਿਰ ਉਹਨੂੰ ਇੱਦਾਂ ਦੱਬਣਾ ਸਾਰੇ ਪਾਸੇ ਹੱਥ ਦੇ ਨਾਲ ਇੱਦਾਂ ਚੰਗੀ ਤਰ੍ਹਾਂ ਤੁਹਾਨੂੰ ਇੱਕ ਵਾਰੀ ਛੱਡ ਦੇਣਾ ਰੋਟੀ। ਪਰੌਂਠਾ ਸਾਡਾ ਦੋਨਾਂ ਪਾਸਿਓ ਸਿੱਕ ਕੇ ਤਿਆਰ ਆ ਇਹਨੂੰ ਆਪਾਂ ਪਲੇਟ 'ਚ ਕੱਢ ਲੈਣਾ ਹੈ। ਹੁਣ ਆਪਾਂ ਤੀਸਰਾ ਪਰੌਂਠਾ ਜਿਹੜਾ ਆ ਉਹ ਵੀ ਥੋੜ੍ਹਾ ਅਲੱਗ ਤਰੀਕੇ ਨਾਲ ਬਣਾਵਾਂਗੇ। ਤਿੰਨਾਂ ਦੇ ਵਿੱਚੋਂ ਜਿਹੜਾ ਵੀ ਤਰੀਕਾ ਤੁਹਾਨੂੰ ਵਧੀਆ ਲੱਗੇ ਉਹ ਤਰੀਕੇ ਦੇ ਨਾਲ ਦਾ ਸੌਖਾ ਲੱਗੇ ਤੁਹਾਨੂੰ ਉਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਬਣਾ ਕੇ ਤਿਆਰ ਕਰ ਲੈਣਾ। ਇਹਦੇ ਅੰਦਰ ਆਪਾਂ ਥੋੜਾ ਜਿਹਾ ਘਿਓ ਲਾਵਾਂਗੇ ਇਦਾਂ ਇਹ ਚੌਰਸ ਪਰੌਂਠਾ ਆਪਾਂ ਬਣਾ ਕੇ ਤਿਆਰ ਕਰਨਾ ਹੈ। ਦੱਬ ਦੇਣਾ ਇਹਨੂੰ ਇਦਾਂ ਸੁੱਕਾ ਆਟਾ ਲਾ ਕੇ ਆਪਾਂ ਇਹਨੂੰ ਵੇਲ ਲੈਣਾ ਹੈ। ਪਰੌਂਠਾ ਦੇਖੋ ਸਾਡਾ ਕਿੰਨਾ ਵਧੀਆ ਵੇਲ ਕੇ ਤਿਆਰ ਹੋਇਆ ਹੈ ਇਹਨੂੰ ਆਪਾਂ ਸੇਕ ਲੈਣਾ ਹੈ। ਤਿੰਨੇ ਤਰ੍ਹਾਂ ਦੇ ਪਰੌਂਠੇ ਜਿਹੜੇ ਆ ਸਾਡੇ ਬਣ ਕੇ ਤਿਆਰ ਆ।
ਪਨੀਰ ਦੇ ਪਰੌਂਠੇ ਸਾਡੇ ਬਣ ਕੇ ਤਿਆਰ ਆ। ਇਹਨੂੰ ਆਪਾਂ ਦਹੀਂ ਲੱਸੀ ਤੇ ਅਚਾਰ ਦੇ ਨਾਲ ਇਹਦਾ ਸਰਵ ਕੀਤਾ ਆ। ਤੁਸੀਂ ਆਪਣੇ ਪਸੰਦ ਦੇ ਹਿਸਾਬ ਨਾਲ ਜਿੱਦਾਂ ਖਾਣਾ ਚਾਹੋ ਉਸ ਤਰੀਕੇ ਦੇ ਨਾਲ ਖਾ ਸਕਦੇ ਹੋ। ਇਹ ਪਰੌਂਠਾ ਜਿਹੜਾ ਆਪਾਂ ਦੋ ਪਰੌਂਠੇ ਰੋਟੀਆਂ ਬਣਾ ਕੇ ਬਣਾਏ ਸੀ ਉਹ ਦੇਖੋ ਇਸ ਤਰੀਕੇ ਦੇ ਨਾਲ ਅੰਦਰੋਂ ਵੀ ਕਿੰਨੇ ਵਧੀਆ ਤਰੀਕੇ ਦੇ ਨਾਲ ਬਣ ਕੇ ਇਹ ਤਿਆਰ ਹੋਇਆ ਆ। ਇਸੇ ਤਰੀਕੇ ਨਾਲ ਤੁਸੀਂ ਇਹਨੂੰ ਬਣਾਉਣਾ ਅਤੇ ਖਾਣਾ। ਜੇ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਆ ਕਰਵਾ ਰੱਖ ਵੀਡੀਓ ਨੂੰ ਫੈਮਿਲੀ ਔਰ ਫਰੈਂਡਸ ਦੇ ਨਾਲ। ਜੇ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖਦੇ ਪਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਘੰਟੀ ਦਾ ਬਟਨ ਜ਼ਰੂਰ ਦਬਾਇਓ। ਉਹਦੇ ਨਾਲ ਕੀ ਹੋਊਗਾ, ਅਸੀਂ ਜਿਹੜੀ ਵੀ ਕੋਈ ਨਵੀਂ ਵੀਡੀਓ ਪਾਵਾਂਗੇ ਉਹ ਤੁਹਾਡੇ ਤੱਕ ਆਰਾਮ ਨਾਲ ਪਹੁੰਚਿਆ ਕਰੂਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ ਕਿ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।